हेलो जी, सारयां नूं सत श्री अकाल। मैं सुखजीत ठाडा स्वागत करदी आं। अज दा वीडियो पूरा पंजाबी विच बोल के आ। ये फरमाइश हैगी आ, एक चैनल आ घर रसोई, ओह दीदी ने मैनू कहा सी कि पंजाबी च बोल के एक वीडियो जरूर पायो। ते एक मेरे भाजी आ, ओह पैरिस च आ, उन्हां दा चैनल हैगा दीपक इन पैरिस। इन्हां दोनों चैनलों पर तुसी जरूर जायो, वो भी थानू सपोर्ट करोगे, तुसी भी करो। ते अज दा हल्ला बोल टू, ये मैं सारे जिन्ने भी आ भांडे कढ लूंगी बाहर, क्योंकि इन्हां नू भी मैं धोना आ। ये मैं कदी वरतदी तां नहीं, बहुत घट वरतदी आ, फिर भी ये इत्थे लॉबी च आ, ओपन किचन आ मेरी, ता इन्हां दी सफाई भी करनी बहुत जरूरी आ। आ जिहड़े मैं हाथ दे विच फड़े आ, ये चार्ट पेपर आ, जिहड़े एक बड़ा पीस हुंदा आ, साढ़े तां इत्थे 10 रुपए का मिलता आ, उहदे विचों चार पीस हो जाते आ। मैं वह मंगाउंदी हुंदी आ ते कट के विच रख लैंदी हुंदी, फिर इन्हां ते भांडे टकाउंदी आ। ते मेरा छोटा बेटा मेरे नाल कम करवाउंदा आ, बड़ा हजे सुत्ता आ, क्योंकि उन्हें उठना है मज़े दे नाल। 9:30 बजे उहदी क्लास शुरू होनी आ, ते ये टाइम हैगा शायद 8:15 दा। ते मैं सारे भांडे एक टोकरे दे विच पा लए, वो मैं बाहर रखे आई हाँ। ते हुण जिहड़ा कच दा समान है, ये मैं कल्ला बाल्टी च पाऊंगी, ये विच थोड़ी जी सर्फ पा के फिर मैं डोब दूंगी। मैं जिन्ने भी भांडे ये मैं धोंदी हुंदी हाँ, पहले मैं अद्धा घंटा सर्फ पा के पानी दे विच, ते फिर मैं ये धोंदी हुंदी हाँ, क्योंकि फिर ज़्यादा टाइम नहीं लगता, ये निखर जाते छेती। ये सारे कौलियाँ जिन्नियाँ भी कच दे या भांडे सारे मैं बाल्टी च पा लूँगी, ते जोड़े बाकी मैं लैके गई हाँ वो मैं अलग बाल्टी च पाऊँगी। ये सारे मेरे ब्याह के भांडे आ, कुछ भी नहीं मैं ब्याह तो बाद खरीदया, सिर्फ एक सैट खरीदया सी जदों मैं माइक्रोवेव लिया सी, जेदे एरे भांडे रखी दे, सिर्फ उ मैं सैट खरीदया सीगा, बाकी सारे पुराने आ। ये जेडे भांडे ये मैं बैड चो कढे आ, हजे पैक ही आ, ये भी मेरे ब्याह दे ही आ, जिन्नी मैनू लोड़ सी बाकी मैं कढ लए, ते ये बाकी मैं बैड च रखे। ये साडे ब्याह दा छन्ना आ, जिन्हां नूं पता कि छन्ना की हुंदा वो पंजाबी समझ गए होने आ। ते आ सारे कुछ मेरे ब्याह दा आ, देख लो 14 साल हो गए आ, ते ये सारे इदे पैक किते हुए आ। ते मैनू जिन्नी क लोड़ सी उन्नी क मैं बर्तन कढ लए बाहर, बाकी सारे मैं बैड च ए नाल लपेट के रखे उपर चादर दे के। हुण मैं आ भांड्यां दा रैंक साफ करूंगी, ये भी पहलों सारे भांडे कढ लूंगी, इहनूं भी चंगी तरह मैं स्टील कूच दे नाल पहलों मांजूंगी स्टैंड नूं, ते फिर इहदे विच सारे भांडे टकाऊंगी। इहनूं भी मैं हफ्ते च जां 10 दिनां बाद मैं धोंदी रहिंदी आं, क्योंकि जिहड़े पानी दे छिट्टे हुंदे आ वो जम जांदे आ, ते स्टील कूच दे नाल ही वो लिथदे आ। ते फिर मैं चंगी तरह इहनूं मांज दूंगी सर्फ साबण ला के, ताकि ये भी चमक जावे। जिन्ने भी भांडे मैं सारे पहले रख लूंगी, फिर मैं धोऊंगी। मैं इस टाइम कुर्सी दे उपर खड़ी हाँ, ते पहले मैं पानी लाऊंगी, हुण मैं साबण चंगी तरह लाऊंगी, स्टील कूच दे नाल मैं इहनूं मांज लूंगी। मेरा बेटा साइड ते सी खड़ा, कहिंदा मम्मी तुसी कुर्सी तो डिग ना जायो। मैं कहा मैं नहीं डिगदी, ते मैं कुर्सी सेल्फ दे नाल लाई सीगी, ते उतरन लग्या थोड़ा डर लगता आ, पर कुर्सी भी मजबूत आ, क्योंकि मैं इन्नी मोटी आ कि मैं कुर्सी जड़ी कुर्सी भी ज्यादा मजबूत है कि मेरा वो भार सहन कर लूगी। ते मैं सारी चंगी तरह रगड़ रगड़ के इनू मैं साफ कर लूंगी, फिर पानी सट के फिर मैं इनू ऐ ना साफ कर देना।
ਜਦੋਂ ਆਪਾਂ ਭਾਂਡੇ ਧੋਂਦੇ ਹਾਂ ਤਾਂ ਛਿੱਟੇ ਜਿਹੜੇ ਹੁੰਦੇ ਆ ਉਹ ਜੰਮ ਜਾਂਦੇ ਇਹਨਾਂ 'ਤੇ, ਅਤੇ ਚੰਗੇ ਨਹੀਂ ਲੱਗਦੇ ਹੈਗੇ, ਕਿਉਂਕਿ ਮੇਰੀ ਤਾਂ ਓਪਨ ਰਸੋਈ ਆ ਅਤੇ ਮੈਨੂੰ ਤਾਂ ਜ਼ਿਆਦਾ ਹੀ ਧਿਆਨ ਰੱਖਣਾ ਪੈਂਦਾ ਇਹਨਾਂ ਸਾਰੀ ਚੀਜ਼ਾਂ ਦਾ, ਕਿਉਂਕਿ ਜਿੰਨੇ ਵੀ ਆਏ ਗਏ ਹੁੰਦੇ ਆ ਉਹ ਡਰਾਇੰਗ ਰੂਮ 'ਚ ਨਹੀਂ ਕਦੀ ਵੀ ਅਸੀਂ ਬਿਠਾਏ, ਅਸੀਂ ਸਿਰਫ ਇੱਥੇ ਸਾਡੇ ਇੱਥੇ ਲੋਬੀ 'ਚ ਹੀ ਆਣ ਕੇ ਬਹਿੰਦੇ ਆ। ਡਰਾਇੰਗ ਰੂਮ 'ਚ ਤਾਂ ਕਦੀ ਕਦੀ ਇਹਨਾਂ ਦੇ ਯਾਰ ਦੋਸਤ ਜਿਹੜੇ ਆਉਂਦੇ ਹੁੰਦੇ ਉਹ ਹੀ ਬਹਿੰਦੇ ਆ, ਬਾਕੀ ਤਾਂ ਅਸੀਂ ਇੱਥੇ ਲੋਬੀ 'ਚ ਜ਼ਿਆਦਾ ਬਹਿੰਦੇ ਹਾਂ। ਅਤੇ ਜਦੋਂ ਓਪਨ ਕਿਚਨ ਹੋਵੇ ਤਾਂ ਉਹਦੀ ਬਹੁਤ ਸਫਾਈ ਰੱਖਣੀ ਪੈਂਦੀ ਆ, ਮੈਂ ਤਾਂ ਬਹੁਤ ਜ਼ਿਆਦਾ ਸਫਾਈ ਰੱਖਦੀ ਹਾਂ ਫਿਰ ਵੀ ਗੰਦੀ ਹੋ ਹੀ ਜਾਂਦੀ ਆ, ਕਿਉਂਕਿ ਕੰਮ ਕਰਦਿਆਂ ਦੇ ਹੱਥ ਲੱਗ ਜਾਂਦੇ, ਦਰਵਾਜ਼ਾ ਨੂੰ ਉਹ ਵੀ ਸਾਫ਼ ਕਰਨੇ ਪੈਂਦੇ ਆ। ਜਿਹੜਾ ਇਹ ਕਿਚਨ ਦਾ ਸਮਾਨ ਬੋਰਡ ਪਲਾਈ ਲੱਗੇ ਹੋਏ ਆ, ਇਹ ਮੇਰੇ ਹਸਬੈਂਡ ਨੇ ਬਹੁਤ ਵਧੀਆ ਕੁਆਲਿਟੀ ਦੇ ਲਾਏ ਹੋਏ ਆ, ਅਤੇ ਇਹ ਪਾਣੀ ਲੱਗਣ 'ਤੇ ਵੀ ਖਰਾਬ ਨਹੀਂ ਹੁੰਦੇ ਹੈਗੇ, ਕਿਉਂਕਿ ਮੈਂ ਜਿਹੜੇ ਰਸੋਈ ਦੇ ਤਾਕੀਆਂ ਆ ਮੈਂ ਇਹਨਾਂ 'ਤੇ ਵੀ ਕਦੀ ਕਦੀ ਸਟੀਲ ਕੂਚ ਫੇਰ ਦਿੰਦੀ ਹੁੰਦੀ ਸਰਫ ਲਾ ਕੇ, ਅਤੇ ਫਿਰ ਉਹਨੂੰ ਧੋ ਲੈਂਦੀ ਹੁੰਦੀ ਹਾਂ, ਅਤੇ ਬਿਲਕੁਲ ਨਹੀਂ ਇਹਨਾਂ ਨੂੰ ਕੁਛ ਵੀ ਹੋਇਆ। ਅਸੀਂ ਉੱਪਰਲੀ ਮੰਜ਼ਿਲ 'ਤੇ ਸ਼ਿਫਟ ਹੋਏ ਸੀ 2013 'ਚ, ਅਤੇ ਦੇਖ ਲਓ 2013 'ਚ ਅਸੀਂ ਆਏ ਸੀ, ਅਤੇ ਇਹ ਜਿੰਨੀ ਵੀ ਕਿਚਨ ਓਪਨ ਆ ਇਹ ਸਿਰਫ 3 ਦਿਨਾਂ ਦੇ ਵਿੱਚ ਤਿਆਰ ਕੀਤੀ ਸੀਗੀ, ਅਤੇ ਬਹੁਤ ਵਧੀਆ ਕੰਮ ਹੋਇਆ ਆ, ਬਿਲਕੁਲ ਨਹੀਂ ਇਹ ਪਲਾਈ ਫੁੱਲੀ ਹੈਗੀ, ਮੈਕਾ ਜਿਹੜਾ ਨਹੀਂ ਫੁੱਲਿਆ। ਆਹ ਦੇਖੋ ਜੀ ਚੰਗੀ ਤਰ੍ਹਾਂ ਚਮਕ ਗਿਆ ਮੇਰਾ ਭਾਂਡਿਆਂ ਦਾ ਰੈਂਕ, ਅਤੇ ਮੈਂ ਸਾਰੇ ਭਾਂਡੇ ਦੁਬਾਰਾ ਧੋ ਕੇ ਟਿਕਾ ਤੇ। ਇਹ ਸ਼ਾਮ ਦੀ ਚਾਹ ਦਾ ਟਾਈਮ ਆ ਤਕਰੀਬਨ 3 ਵਜੇ, ਅਤੇ ਮੇਰਾ ਛੋਟਾ ਬੇਟਾ ਕਹਿੰਦਾ ਕਿ ਅੱਜ ਮੈਂ ਮੰਮਾ ਬਹੁਤ ਕੰਮ ਕਰਾਇਆ ਆ ਅਤੇ ਮੈਨੂੰ ਪਕੌੜੇ ਚਾਹੀਦੇ ਚਾਹੀਦੇ ਆ। ਫਿਰ ਮੇਰਾ ਵੱਡਾ ਬੇਟਾ ਦੁਕਾਨ ਤੋਂ ਬ੍ਰੈਡ ਪੀਸ ਅਤੇ ਬੇਸਣ ਲੈ ਆਇਆ ਸੀ। ਮੈਂ ਧਨੀਆ ਜੀਰਾ ਅਤੇ ਹਰੀ ਮਿਰਚ ਗ੍ਰੈਂਡ ਕਰ ਲਈ ਸੀ, ਉਹ ਵੀ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤੀ। ਅਤੇ ਆਹ ਮੇਰੇ ਛੋਟੇ ਬੇਟੇ ਨੇ ਬ੍ਰੈਡ ਕੱਟੇ ਆ, ਕਹਿੰਦਾ ਮੰਮੀ ਦਿਖਾਓ ਬਹੁਤ ਵਧੀਆ ਤਰੀਕੇ ਨਾਲ ਕੱਟੇ ਆ। ਅਤੇ ਮੇਰਾ ਬੇਸਣ ਵੀ ਜੋ ਤਿਆਰ ਹੋ ਗਿਆ, ਥੋੜ੍ਹੀ ਥੋੜ੍ਹੀ ਵਿੱਚ ਇਹਦੇ ਗੁਟਲੀਆਂ ਪਈ ਆ ਉਹ ਵੀ ਮੈਂ ਕਰ ਲੂੰਗੀ। ਆਹ ਮੈਂ ਚਟਨੀ ਬਣਾਈ ਆ, ਇਹਦੇ ਵਿੱਚ ਪਾਇਆ ਪਿਆਜ਼ ਪੁਦੀਨਾ ਮੂਲੀ ਅਤੇ 2 ਮਿਰਚਾਂ ਅਤੇ ਨਮਕ। ਇਹ ਮੈਂ ਤੁਹਾਨੂੰ ਚਟਨੀ ਸਿਰਫ ਬਣਾਉਂਦੀ ਸਿਰਫ ਦਿਖਾਈ ਆ, ਜਦੋਂ ਇਹ ਬਣ ਗਈ ਹੈ ਮੈਂ ਉਦੋਂ ਨਹੀਂ ਦਿਖਾਈ, ਕਿਉਂਕਿ ਇਹ ਚਟਨੀ ਇੰਨੀ ਸਵਾਦ ਬਣੀ ਜਦੋਂ ਪਕੌੜੇ ਮੈਂ ਬ੍ਰੈਡ ਪੀਸ ਕੱਢਦੀ ਸੀਗੀ ਨਾਲ ਹੀ ਨਾਲ ਮੇਰੇ ਬੱਚੇ ਖਾਂਦੇ ਸੀ, ਅਤੇ ਇੰਨੀ ਟੇਸਟੀ ਸੀ ਚਟਨੀ, ਮਿੰਟਾਂ 'ਚ ਇਹ ਚੱਟ ਹੋ ਗਈ, ਅਤੇ ਮੈਂ ਬਣੀ ਨਹੀਂ ਦਿਖਾ ਪਾਈ ਇਸ ਲਈ ਸੋਰੀ। ਇਹ ਮੇਰੇ ਬ੍ਰੈਡ ਪੀਸ ਤਿਆਰ ਹੋ ਗਏ, ਬੱਚਿਆਂ ਨੇ ਤਾਂ ਨਾਲ ਹੀ ਨਾਲ ਖਾਧੇ, ਫਿਰ ਥੋੜ੍ਹੇ ਠੰਡੇ ਹੋ ਜਾਂਦੇ ਫਿਰ ਇਹ ਸਵਾਦ ਵੀ ਨਹੀਂ ਲੱਗਦੇ। ਮੈਂ ਸਾਰੇ ਇਸ ਕੜਾਹੀ ਦੇ ਵਿੱਚ ਚਾਰ ਚਾਰ ਪੀਸ ਪਏ ਆ, ਅਤੇ ਮੈਂ ਸਾਰੇ ਪੀਸ ਪਾ ਲੂੰਗੀ ਇਹਦੇ ਵਿੱਚ, ਬਹੁਤ ਬਹੁਤ ਟੇਸਟੀ ਬਣੇ ਸੀਗੇ। ਜਦੋਂ ਆਪਾਂ ਸਾਬਤਾ ਧਨੀਆ ਪਾਉਂਦੇ ਹਾਂ ਤਾਂ ਉਹਦਾ ਸਵਾਦ ਕੁਛ ਵੱਖਰਾ ਹੀ ਹੁੰਦਾ ਆ, ਬਹੁਤ ਜ਼ਿਆਦਾ ਹੀ ਟੇਸਟੀ ਬਣੇ ਸੀ। ਆ ਜਾਓ ਤੁਸੀਂ ਵੀ ਸਾਰੇ ਖਾ ਲਓ ਆਣ ਕੇ, ਸ਼ਾਮ ਦੀ ਚਾਹ ਦਾ ਟਾਈਮ ਵੀ ਹੋ ਹੀ ਗਿਆ ਆ। ਆ ਮੇਰੇ ਭਾਂਡੇ ਸਾਰੇ ਸੁੱਕ ਚੁੱਕੇ ਆ, ਅਤੇ ਹੁਣ ਮੈਂ ਇਹਨਾਂ ਨੂੰ ਸਾਫ਼ ਕੱਪੜੇ ਦੇ ਨਾਲ ਸਾਫ਼ ਕਰਕੇ ਇੱਕ ਟੋਕਰੇ 'ਚ ਪਾ ਕੇ ਰੱਖ ਲੂੰਗੀ, ਕਿਉਂਕਿ ਜਿੱਥੇ ਇਹ ਟਿਕਾਉਣੇ ਆ ਉਹ ਸਾਫ਼ ਨਹੀਂ ਹਜੇ ਹੋਇਆ। ਪਹਿਲਾਂ ਮੈਂ ਪੌੜੀ ਲਾ ਕੇ ਉੱਪਰਲੀ ਸ਼ੈਲਫ ਸਾਫ਼ ਕਰੂੰਗੀ, ਕਾਰਡਬੋਰਡ ਦੀ ਪੌੜੀ ਮੈਂ ਇਸ ਲਈ ਨਹੀਂ ਲਾਈ ਕਿਉਂਕਿ ਮੈਂ ਬੱਚਿਆਂ ਨਾਲ ਰਿਸਕ ਨਹੀਂ ਲੈਣਾ ਚਾਹੁੰਦੀ। ਪੌੜੀ ਹੈਗੀ ਆ ਲੋਹੇ ਦੀ, ਉਹ ਜਦੋਂ ਸ਼ਾਮ ਨੂੰ ਮੇਰੇ ਹਸਬੈਂਡ ਆਊਗੇ ਤਾਂ ਅਸੀਂ ਦੋਨੇ ਫਿਰ ਸਾਫ਼ ਕਰਾਂਗੇ, ਕਿਉਂਕਿ ਰੋਸ਼ਨਦਾਨ ਵੀ ਉੱਪਰ ਸਾਫ਼ ਕਰਨਾ ਆ ਭਾਂਡੇ ਟਿਕਾਉਣ ਨਾਲ, ਫਿਰ ਨਹੀਂ ਤਾਂ ਮੇਰੇ ਭਾਂਡੇ ਗੰਦੇ ਹੋ ਜੂਗੇ। ਪਹਿਲਾਂ ਚੰਗੀ ਤਰ੍ਹਾਂ ਸਫਾਈ ਕਰਨੀ ਉੱਪਰੋਂ ਵੀ ਸ਼ੈਲਫਾਂ ਦੀ, ਅਤੇ ਇਸ ਲਈ ਮੈਂ ਸਾਈਡ 'ਤੇ ਰੱਖ ਦਿੱਤਾ। ਮਿਲਦੇ ਹਾਂ ਹੱਲਾ ਬੋਲ ਪਾਰਟ 3 'ਚ, ਤਬ ਤੱਕ ਲਈ ਬਾਏ।